नमस्कार आज जस बनान लगे कड़ी पकौड़े इसी ऐसे खाना चोलेंगे ने तो चौद फुल के पराठे कने भी खाई से जो टोडिंग ने कढ़ी सु जेदे मर्जी खाओ या स्वाद क्या बकरा आज जड़ी कड़ी बनाई है मैं एक कड़ी में थोड़ी बकरी बनाई है गंडे कटी ले बेसन पाइ लिया इदे कने के ऐसे पाइले ना लून ਤੁਸ ਮਾਪੀਏ ਵੀ ਪਾਈ ਜਦੇ ਉਪਰ ਮੈਂ ਸਿੱਧਾ ਕੇ ਪਾਇ ਲਿਆ ਲੋਨ ਵੀ ਉਸੇ ਸਵਾਦ ਅਨੁਸਾਰ ਹੀ ਪਾਣਾ ਇਹ ਜਿਹਨੇ ਕੋਈ ਮੈਂ ਕੋਲੀਏ ਗਨੇ ਮਾਪੀਏ ਕੱਖ ਨਹੀਂ ਪਾਇਦਾ ਇਹ ਸੁੱਕਾ ਬਿਉਣ ਦਾ ਪਾਊਡਰ ਜਿਹੜਾ ਹੈ ਇਹ ਮੈਂ ਕਰੀਏ ਰੱਖੇ ਦਾ ਥੋੜਾ ਜਿਹਾ ਮੈਂ ਇਹ ਵੀ ਪਾਈ ਲਿਆ ਬਸ ਪਾਣੀ ਪਾਈਏ ਉਹਨਾਂ ਅਸੇ ਸੀ ਕੋਲੀ ਲੈਣਾ ਬੜੀ ਕੇ ਸਿੰਪਲ ਡਿਸ਼ ਹੈ ਉਹ ਰ ਹਰ ਤਰੀਏ ਕਰ ਬੰਦੀ ਹੈ ਹਰ ਤਰੀਏ ਦਿਨ ਬੰਦੀ ਹੈ ਔਰ ਸਿਆਲੇ ਦੇ ਦਿਨਾਂ ਦਾ ਮੀਲਾ ਦਾ ਕਿ ਕੋਈ ਐਸਾ ਇਨਸਾਨ ਹੋਣਾ ਨਹੀਂ ਹੈ ਜਿਸੀ ਕੜੇ ਭੋੜੇ ਪਸੰਦੀ ਹੋਣ ਮੈਂ ਇਹਦਾ ਤੁਸੇ ਮਦਾ ਪਤਲਾ ਘੋਲਦੇ ਨਹੀਂ ਬਣਾਣਾ ਮੈਂ ਥੋੜਾ ਜਿਹਾ ਐਸੀ ਪਾਣੀ ਪਾਈਏ ਕੋਲੀ ਲੈਣਾ ਥੋੜੇ ਥੋੜੇ ਰੋਗ ਭਰੀ ਹੈ ਪਕੋੜੇ ਘਟਦੇ ਜਾਣਾ ਪ੍ਰੋ ਵਾਈਪਰ ਤੁਸੇ ਘਟਦੇ ਜਾਣਾ ਇੱਕ ਪ੍ਰੋ ਨਿਕਲੀਆ ਫਿਰ ਦੂਆ ਪਾਈ ਲੈਣਾ ਪ੍ਰੋ ਮਤਲਬ ਬੈਚ بس تھوڑے تھوڑے پکوڑے پئیے کر دے جانا ہے پگوڑے کا زیادہ کیا بنانے پوندے کڑی تے ہی بنانے تھوڑے ہوندے پر نیا نیا لے گھرے یا बर्थडे بھی من کردا زیادہ سے زیادہ پکوڑے کھا لےو سردی دے دن تے شالے دے دن اور بھی स्वाद بددا ایک پرو میں کڈی لیا دوہ میں پائیتا ਮੈਂ ਇੱਕ ਪਾਸੇ ਹੋਈ ਜਾਂਦੇ ਫਿਰ ਦੋ ਪਾਸੇ ਪਾਈ ਲੈਣੇ ਆਸੇ ਬਸ ਇੰਨਾਂ ਦੇ ਮਤੇ ਬੱਡੇ ਨਹੀਂ ਬਣਾਨੇ ਭੋਗੜੇ ਵੱਡੇ ਬਣਾਉ ਤਾਂ ਗੀਜੇ ਰਹੀ ਜਾਂਦੇ ਨਿੱਕੇ ਨਿੱਕੇ ਕੇ ਬਣਾਇਨ ਮੈਂ ਦੇਖੋ ਹਾਂ ਹੈਨਾ ਇਹ ਅੰਬੂ ਉਹਨੇ ਲੈਸਨ ਦੇ ਪੱਤਨ ਮੈ ਲੈ ਦੇ ਇਹ ਮੈਂ ਕੁਲ ਕੈਰੀਜ ਥੋੜੇ ਜਿ ਲੱਗੇ ਰਹੇ ਇਹ ਮੈਂ ਲਈ ਆਈ ਕਈ ਵਾਰੀ ਮੈਂ ਕੜੀ ਚ ਸੌਂਫ ਦੇ ਪੱਤੇ ਪਾਨੀ ਹੈ ਮਿੱਠੀ ਸੌਂਫ ਦੇ ਕੋੜੀ ਸੌਂਫ ਦੇ ਜਾਇਆ ਬੀਂਦੇ ਜਾਂ ਲੈਸਨ ਵਗੈਰਾ ਦੇ ਪਿਆਜ਼ ਦੇ ਗੰਡੇ ਨੇ ਵੀ ਪੈਸੇ ਜੋ ਤੁਸ ਉਹ ਇਹਦੇ ਗੰਨੇ ਜਿਹੜਾ ਕੜੀ ਦਾ ਸੁਆਦ ਹੈ ਨਾ ਉਹ ਹਮੇਸ਼ਾ ਵਧੀਆ ਹੁੰਦਾ ਕਿ ਬਖਰਾ ਕੇ ਸਵਾਦ ਫਲੇਵਰ ਨਿਕਲੀ ਆਂਦਾ ਇਹ ਮੈਂ ਮੇਥਰੇ ਪਾਇਲੇ ਮੇਥਰੇ ਮੈਂ ਵੈਕਸਮ ਦੇਈਆਂ ਲਈ ਸਬਜ਼ੀਆਂ ਚ ਪਾਣੀ ਪਾਨੇ ਔਰ ਖੱਟੇ ਵਾਲੀ ਵੀ ਕੋਈ ਵੀ ਸਬਜੀ ਜੇ ਦੋ ਸਾਤਤੀਆਂ ਮਰਚਾਂ ਪਾਇ ਲਈਆਂ ਥੋੜਾ ਜਿਹਾ ਮੈਂ ਲਸਣ ਦਰਦਰਾ ਪਿਚਾਦਾ ਇਹ ਵੀ ਪਾਇ ਲਿਆ ਇਹਦੇ ਚ ਅਸੀਂ ਗੰਡੇ ਛੰਡਾ ਪਾਣੇ ਦੀ ਕੋਈ ਲੋੜ ਨਹੀਂ ਹੈ ਮਤੇ ਸਾਰੇ ਲੋਕ ਪਾਂਦੇ ਵੀ ਐਨ ਚਾਹ ਤੇ ਪਾਈ ਵੀ ਸਜੋ ਤੁਸੀਂ देीड ले मठ्ठा इया बेसन इसी बेसन पाइए इसी मधानी शेल करोली इतम में, में पाई लिया थोड़े हारे कढ़ी पत्ते कन् पा लैने ब्यून के पत्ते जे मैं कट्ट रखे इ बहून दूखा जडे दूक हो उ ब्यूनिया पूखा हो मत सारे लोग पता भी होना यहाँ इन पूकें ਖਾਨਾ ਕੋਈ ਵੀ ਸਾਗ ਸੂਖ ਬਣਾਨੇ ਹੁੰਦੇ ਚ ਵੀ ਪਾਣੀ ਹੈ ਅਗਰ ਕੁਛ ਨੇ ਨਹੀਂ ਖਾਦੇ ਤਾਂ ਆਇਆ ਖਾਈਏ ਦੇਖੋ ਬੜਾ ਕੇ ਸੁਆਦ ਆਂਦਾ ਔਰ ਨਰੋਇਆ ਤੇ ਹੁੰਦਾ ਹੈ ਇਹ ਮੈਂ ਥੋੜਾ ਜਿਹਾ ਅਦਰਕ ਇੱਕ ਨਿੱਕੀ ਹਰੀ ਗੰਢੀ ਮੈਂ ਪੀਏ ਰੱਖਿਆ ਹੈ ਇਹ ਵੀ ਮੈਂ ਥੋੜਾ ਜਿਹਾ ਦਰਦਰਾ ਕੇ ਪੀਏ ਤਾਂ ਤੁਸੀਂ ਚਾਹ ਉਹਦੇ ਕਟਿਏ ਵੀ ਪਾਈ ਸਕੋ ਪਰ ਕੱਟਣੇ ਦਾ ਨੁਕਸਾਨ ਹੀ ਹੁੰਦਾ ਕਿ ਨਿਆਨੇ ਉਸੇ ਗੱਡੀ ਬਾਅਦ ਡਕਾਈ ਜਾਂਦੇ ਕੁਟੀਆਂ ਬਾਇਰ ਉਹ ਹੈ ਫਿਰ ਨਹੀਂ ਪਤਾ ਨਹੀਂ ਲੱਗਦਾ ਕੀ ਕਰਨਾ ਫਿਰ ਇੰਦੇ ਕਨ ਥੋੜੀਆਂ ਚਲਾਕੀਆਂ ਵੀ ਨਿਆਣੇ ਕਨੇ ਕਰਨੇ ਪੁੰਨੇ ਆ ਇਹ ਦੇਖੋ ਇਸੀ ਸ਼ੈਲ ਕਰੀਏ ਛੋਲੀ ਲਿਆ ਅਸੀਂ ਦੇਹਾਂਗੀ ਜਾਂ ਮੱਠੇਗੀ ਬਸ ਉਹ ਨਾਲ اسی ਉਸਲੇ ਤੱਕ ਲਾਂਦੇ ਰੋਣਾ ਜਾਂਦਾ ਕਰੀ ਸੀ ਗੜਕ ਨਹੀਂ ਆਈ ਹੈ ਕਈ ਵਾਰੀ ਦੇ ਹੀ ਫੱਟ ਜਾਂਦਾ ਇਹਦੇ ਨੇ ਪਾਇਲੇ ਮੈਂ ਥੋੜਾ ਰੇ ਬਸਾਰ बस इसी भी ऐसे लाई लाई है गड़काने तक करो पका के रोना इसी लान दे के रोने पौना तुसें ये देखो हाँ बुआ लाई है गड़काई ये सी तो बस हूँ से थोड़ा ना ऐसी पतला कर लेना क्योंकि बेसन जड़ा वो है वो दही की और कना करी ओड़ता तो इन्नी कनी जड़ी कड़ी है वो खलोंदी भी नहीं है उस पतीली में थोड़ा हारा पानी पा लिया हूँ में पा ला लून लून हमेशा कड़ी लस्ट ची आखीर पानी है आखीर पानी है कई बार पहले पानी फटी जी है कढ़ी ये थोड़ा मैं मिच रंगदार मर्चा पाई ली कश्मीरी लाल मिर्च भी थे ना तो बस हूँ कर गैस बंद ਤੇ ਪਹਿਲਾਂ ਨੇ ਪਕੌੜੇ ਪਕੌੜੇ ਜਿਹੜੇ ਨਾ ਉਹ ਇਸੇ ਪਾਫ ਕਰਨੇ ਪੱਕੀਆਂ ਨੇ ਹੁਣ ਇਸੇ ਗਰ ਜਿਹੜੀ ਐ ਸੇ ਕੜੀ ਪਾਈ ਦੀ ਇਹਦੇ ਕਿੰਨੇ ਪੱਕੀਆਂ ਨੇ ਅਗਰ ਤੁਸੀਂ ਉਹ ਬਲਦੀ ਕੜੀ ਚ ਪਾਇਓੜਾ ਉਹ ਤੇ ਪਕੌੜਾ ਕੁਲੀ ਅੰਦਾ ਟੁੱਟੀ ਅੰਦਾ ਇਹਦੇ ਕਿਨੇ ਥੋੜੇ ਖੜੇ ਖੜੇ ਕੇ ਰੋਂਦੇ ਬਸ ਉਹਨਾਂ ਮੇ ਕੱਢੀ ਲੈਣਾ ਡੂੰਗੇ ਉਸ ਚਾਹ ਦੇ ਕੜਾਈ ਚ ਵੀ ਰਹਿਣ ਦੇ ਸਜ ਪਰ ਮੈਂ ਸੀ ਕਿ ਤੜਕਾ ਲਾਣਾ ਲਾਸਟ ਚ ਉਸ ਤੜਕੇ ਕਿੰਨੇ ਜਿਹੜਾ ਐ ਖੜੇ ਮਸਾਲੇ ਦਾ ਤੜਕਾ ਜਿਹੜਾ ਐ ਉਹ ਲਾਸਟ ਜੇ ਲਾਣੇ ਹਨ ਕੜੀ ਆਪਣਾ ਇੱਕ ਬਖਰਾ ਕੇ ਸਵਾਦ ਗੱਡੀ ਇਹ ਦਿੰਦੀ ਹੈ ਸ਼ੁਰੂ ਜੇ ਤੁਹਾਨੂੰ ਦੇਖਿਆ ਉਹ ਨਾ ਜਿਹੜਾ ਮੈਂ ਤੇਲ ਲਿਆ ਉਹ ਥੋੜਾ ਜਿਹਾ ਲਿਆ ਇਸ ਵਿੱਚ ਵੀ ਮੈਂ 1.5 ਚਮਚਾ ਜਰਾ ਤੇਲ ਲੇਦਾ ਖੜੇ ਮਸਾਲੇ ਮੈਂ ਲੈ ਲੇ ਜਿਦੇ ਜੀਰਾ ਮੋਟੇ ਇਲਾਚੀ ਦਾਲਚੀਨੀ ਦੀ ਗੰਢੀ ਹੈ ਇਹ ਥੋੜਾ ਜਿਹਾ ਕੜੀ ਪੱਤਾ ਕੜੀ ਪੱਤਾ ਮੈ ਬੜਾ ਪਸੰਦ ਹੈ ਇਸਮੇ ਹਰ ਕੁਛ ਜਪਾਨੀ ਹੈ ਤੇ ਇਹ ਮੋਟੀਆਂ ਲੱਚੀਆਂ ਮੈਂ ਦੋ ਭਾਈਆਂ ਨੇ ਇਹਦੇ ਚ ਕਾਲੇ ਮਛੀ ਵੀ ਪਾਏ ਮੈਂ ਥੋੜੇ ਅਰੇ ਤੁਸ ਚਾਹ ਤੇ ਤੀਜ ਪੱਤਾ ਵੀ ਪਾਇਆ ਸੀ ਪਰ ਮੈਂ ਨਹੀਂ ਪਾਦੀ ਉਹ ਤੇ ਫਿਰ ਇਹ ਸਾਨੂੰ ਇਹਦੇ ਚ ਗਰਮ ਮਸਾਲਾ ਪਾਣੇ ਦੀ ਕੋਈ ਲੋੜ ਨਹੀਂ ਰੋਂਦੀ बस ये हरा ब्यून हाँ सी कट्ट पा लिया लॉस इसी तड़का ला दा मजा आ गया देखो हाँ कि खुशबू आई है तड़के की उम्मीद करूँ थोड़ी सारी नज़रें पास मैं मुड़ी अपने को कढ़ नहीं है ਸੜੇ ਡੁੱਗਰ ਦੇ ਜਿਹੜੇ ਸਵਾਦ ਨਾ ਬੜੇ ਗਏ ਬਖਰੇ ਦੇ ਰੰਗ ਬਰੰਗੇ ਨਾ ਹਰ ਮੌਸਮ ਦੀਆਂ ਹਰ ਬਾਰਾ ਦੀਆਂ ਬکریاں ਬکریاں ਸਬਜ਼ੀਆਂ ਨਾ ਦਿਨੇ ਜਿੰਨਾ ਬਣਾਉ ਉਹਨਾਂ ਕੇ ਮਨ ਕਰਦਾ ਹੋਰ ਬਣਾਈ ਬਣਾਈ ਖਾਓ ਇਸੀ ਔਰ ਇਸਿਆਲੇ ਦਾ ਮੌਸਮ ਇੱਕ ਐਸਾ ਮੌਸਮ ਹੈ ਜਿਸ ਦੇ ਇਨਸਾਨ ਸ਼ਾਇਦ ਇੰਨਾ ਜ਼ਿਆਦਾ ਖਾਈ ਔਰ ਤਾਂ ਇੰਨਾ ਪੂਰਾ ਸਾਲ ਨਹੀਂ ਖਾਂਦਾ ਤੇ ਕੜੀ ਜਿਹੜੀ ਹੈ ਉਹ ਇੱਕ ਐਸੀ ਵਰਸਟਾਈਲ ਡਿਸ਼ ਹੈ कि इसी तुम फुल्का परांठा टोडा तो कैसी भी खाओ तो मेरे या भी यालिया भरी भर खेन अगर के खाना चौल देखो बनाए हैं कढ़ी चौल अपहरी नाश्ता यही है मेरा लंच यही है उम्मीद करूँ त पसंद आई होगा अज की हो डिश सारे सार मता, मता इरखी मलार ਮਾਤਾ ਮਤਾ ਤਨਵਾਦ